हुण मैं भी तैयार हो गया, मेरी आन्या भी। आन्या तो सब तो पहले तैयार होके बैठी हुई है मम्मी की गोदी च। क्या देख रही है तू शीशे च? है ने? क्या देख रही है शीशे च? अपने आप नहीं देख रही है? ते नन्या भी तैयार होके गड्डी च बैठी हुई है। नन्या हाय कर दे। हाय। अज ये तो मैं बिल्कुल ही चंगी नहीं लग रही, जो इन्हें कपड़े पाए हुए हैं मैनू नहीं पसंद। मम्मी कहते सोने लग रहे हैं। आन्या चलिए चलिए। आन्या तो सुती पई थी, हूँ ही उठी है। आन्या शीशे से अपना मुंह देख रही है? मैं ते आन्या तक कादे तैयार होके बैठे हुए हैं, पर कमल ते नन्या तो तैयार नहीं होया। 12 बजे दे लगे हुए हैं चलन, हूँ 4 बज चुके हैं। देख लो हूँ कितने क्या कितने जाऊँगे, क्या घूमूंगे तो क्या करूँगे, कुछ नहीं पता। अजे भी मैडम दुध पान लगी हुई है आन्या का, पर यह आन्या दे नाल कोई काम नहीं कर आता। हूँ मम्मी नू फड़ाई हुई है गादी, ताओ तैयार हो रही है, नहीं तो पहले इनू पहले कपड़े पाए, फिर दुध पिलाया, फिर सुवाई, ता जाके तैयार लगी थी। हूँ फिर जद ही उठ गई दोबारा तो हूँ मम्मी ने फड़ी हुई थी। आ देखो पब्बू जी है बहुत चलाक है, कहती है कि सारा दिन गोदी चक के रखो, तो मम्मी दे नाल वो बाहर टेबल ते बैठी रहती है, आते जाते लोगों नू देखी जाती है, बस होर कोई काम नहीं है इनू। जे थले बिठाने की कोशिश करो है ना मम्मी लत्तां कड़ा लैंदी है सीधियां ही कि मैं नहीं बैठना, लत्तां नू बस गोदी चक लो, लत्तां इदां कड़ांदी है कि तुसीं जिन्ना मर्जी सिटनी पैंदी है बैड पर बैठदी नहीं है, क्योंकि लत्तां बिल्कुल सीधियां रख लैंदी है आ कड़ा के। ये बुबले बुबले सारा दिन तैनू चक्की जाइए, सारा दिन तैनू ही चकना है, फिर जे झिड़क दो फिर रोन लग जाती है। ये कितने चली है जेड़ा तू बैग भी पैक कर लिया, इन्ना तो इन्ना टाइम हो गया तेन तैयार होंदी नू। तो आ देखो जी मैं इनू फ्रॉक दिती है, इन्हें अज ही पा ली है मेरी गिफ्ट। चलो इदी तो कुछ वैल्यू तो पई मेरी गिफ्ट की, पर अज मतलब अज तू अटे टाइम पा ली भी दवाई तो जदी, मतलब यदा यह है कि तेन पसंद आई है मेरी गिफ्ट, इन्ना ही बहुत है मेरे लिए। पर तू तैयार होगी कि अजे भी रुक जे? मैं कहना 6 बजे ना चली है नेरा होए ते। देखो चली सिर्फ 2 घंटे लिए, वह भी पता नहीं कितने जाऊंगे, इन्ना बड़ा बैग पैक कर लिया। अपनी तुम पता है बच्चे अपनी तैयारी पूरी रखनी चाहिए, कोई टाइम का कुछ नहीं पता कि रुकना भी पै सकता, इस करके अपनी हमेशा बच्चा ना लेके जाने तो कपड़े हमेशा अपने ना लेके जाते हैं। चल बच्चे दे ता जरूरी भी है। चल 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 छेती चल, टाइम नहीं है। आन्या नू चले आसी दुकान ते छड़ के, क्योंकि न्यू दुकानदार बन गया हुण। आन्या तू बेचूंगी समान? बेचूंगी नाले। आ देखो मैं तुहानू एक गल दसा हुण ना, इन देख लो 9 मंथ दी है, इदां उंगली करके दसदी है भी आ चीज चाहीदी मैनू, या वो इनू पता लग गया भी उंगली करूंगे तो चीज मिल जूगी। हाँ ताई उंगली कर रही थी। अच्छा ये बहुत चलाक है, देख लो इदा उंगली करके कह रही थी कि बुबू दे दो। पहले साड़ी वीडियो नहीं देखी है, मैं उन्होंने दस दवा ये सैकेंड पार्ट है, अज हैगी साड़ी मैरिज एनिवर्सरी, तो असी फर्स्ट पार्ट दे विच मतलब कमल नू थोड़ा जिहा गुस्सा चढ़ाया था, तुसी देख लियो खुद ही जाके वीडियो। विश नहीं किया था असी। तो सैकेंड पार्ट ये है कि अज इनू घुमान लैके जा रहे हैं, पर देखो क्योंकि मतलब असी सारी जा रहे हैं, मम्मी नहीं जा रहे, बच चुके हैं 4, हुण पता नहीं कितने घूमूंगे कि नहीं, ये तो कुछ नहीं पता। चलो सैकेंड पार्ट देख लियो। हूँ असी पहुँच चुके हैं मोहाली BR मॉल के सामने है, तो असी हूँ प्लैन बनाया कि नॉर्थ कंट्री मॉल है ना, कमल ने गूगल पर सर्च किया था, मैं क्या कोई न्यू मॉल ही चलते हैं, क्योंकि वैसे पहले साडा प्लैन था झील तो रोज़ गार्डन जाने का, पर हूँ तो कि टाइम हो गया कमल? टाइम 6 बजने चलो असी लोकेशन पा ली है गूगल ते उत्थे चलदे आ, ते नाले आन्या ते नन्या दा भी सो गईयां भी साडी दोनों, देखो नन्या भी पिछे सुती पई है, इधर आन्या भी कमल दी गोद च सुती पई है।
ਪਤਾ ਕਿਆ ਹੋਏ ਸਾਡੇ ਨਾਲ ਇੱਕ ਹੋਰ ਮਜ਼ਾਕ ਹੋ ਗਿਆ ਕਿਆ ਹੋਇਆ ਇਹਨੇ ਗੂਗਲ ਤੇ ਜਿਹੜਾ ਨਾਰਥ ਕੰਟਰੀ ਮੋਲ ਸਰਚ ਕੀਤਾ ਦਾ ਅਸੀਂ ਕਿਹਾ ਕੋਈ ਨਿਊ ਮੋਲ ਹੋਣਾ ਉਹਨੇ ਕਿਆ ਕੀਤਾ ਗੂਗਲ ਮੈਪ ਨੇ ਸਾਨੂੰ ਘੁਮਾ ਕੇ ਅਸੀਂ ਪਹਿਲੇ ਤਾਂ TDICT 'ਚ ਵੜ ਗਏ ਉੱਥੇ ਕਮਲ ਨੇ ਪੜਿਆ 118 ਨੰਬਰ ਪਲੋਟ ਤੇ ਨਾਰਥ ਕੰਟਰੀ 118 ਹੀ ਲਿਖਿਆ ਹੋਇਆ ਤਾਂ ਨਾਰਥ ਕੰਟਰੀ ਮੋਲ ਤੇ ਅਸੀਂ ਘੁੰਮ ਘੁੰਮ ਕੇ ਨਕਸ਼ੇ ਨੇ ਸਾਨੂੰ ਪਿੱਛੇ ਤੋਂ ਘੁਮਾ ਕੇ ਦੁਬਾਰਾ BR ਮੋਲ 'ਚ ਵੜਤਾ ਬੈਕ ਗੇਟ ਦੇ ਕੋਲ ਆ ਗਏ ਤੇ ਅਸੀਂ ਜਦ ਮੁੰਡੇ ਨੂੰ ਪੁੱਛਿਆ ਕਹਿੰਦੇ ਇਹੀ ਤਾਂ ਹੈ ਨਾਰਥ ਕੰਟਰੀ ਮੋਲ ਮੈਂ ਕਿਹਾ ਯਾਰ ਇਹ ਤਾਂ BR ਮੋਲ ਹੈ ਪੰਜਾਬ ਮੋਲ ਕਹਿੰਦੇ ਨਹੀਂ ਇਹਨੂੰ ਹੀ ਨਾਰਥ ਕੰਟਰੀ ਮੋਲ ਵੀ ਇਹਨੂੰ ਹੀ ਕਹਿੰਦੇ ਆ ਇਹ ਤਾਂ ਸੀਨ ਹੀ ਹੋ ਗਿਆ ਦੱਸੋ ਅਸੀਂ ਤਾਂ ਸੋਚਿਆ ਤਾਂ ਅੱਜ ਨਿਊ ਮੋਲ ਚ ਜਾਵਾਂਗੇ ਇਹ ਨਾਰਥ ਸਾਈਡ ਹੈ ਸ਼ਾਇਦ ਨਾਰਥ ਕੰਟਰੀ ਨਾਮ ਹੈ ਪ੍ਰਾਣ ਇਹ ਤਾਂ ਕਮਲ ਮੈਨੂੰ ਲੱਗਦਾ ਵੀ ਕੋਈ ਪੁੱਛ ਲੈਂਦੇ ਆ ਕਿਸੇ ਨੂੰ ਭਾਜੀ ਨਾਰਥ ਕੰਟਰੀ ਮੋਲ ਕਿਹੜਾ ਹੈ ਇਹੀ ਹੈ ਹੀ ਹੋਰ ਕੋਈ ਮੋਲ ਨਹੀਂ ਹੈ ਉਰੇ ਇਹੀ ਹੈ ਭਾਈ ਇਹੀ ਮੋਲ ਹੈ ਨਾਰਥ ਕੰਟਰੀ ਵੀ BR ਮੋਲ ਨਹੀਂ ਨਾਰਥ ਕੰਟਰੀ ਮੋਲ ਕਹਿੰਦੇ ਆ ਯਾਰ ਹੁਣ ਕਿਆ ਕਰੀਏ ਬਹੁਤ ਟੈਨਸ਼ਨ ਅੱਧਾ ਘੰਟਾ ਖਰਾਬ ਹੋ ਗਿਆ ਸਾਡਾ ਕਮਲ ਦੱਸ ਫਿਰ ਕਿਆ ਕਹਿੰਦੀ ਹੈ ਕਿੱਥੇ ਜਾਣਾ ਲੈਂਟੇ ਮੋਲ ਚਲੋ ਜੀ ਹੁਣ ਇਹ ਕਹਿ ਰਹੀ ਕਿ ਲੈਂਟੇ ਮੋਲ ਚੱਲਦੇ ਕਿਉਂਕਿ BR ਮੋਲ ਜਾਣ ਦਾ ਤਾਂ ਬਿਲਕੁਲ ਮਨ ਨਹੀਂ ਹੈ ਅਸੀਂ ਘੱਟੋ ਘੱਟ 50 ਵੀਡੀਓ 'ਚ ਤਾਂ ਇਹ ਦਿਖਾ ਚੁੱਕੇ ਹਾਂ ਅਸੀਂ ਇਲਾਂਟੇ ਮੋਲ ਦੀ ਪਾਰਕਿੰਗ 'ਚ ਪੁੱਜ ਗਏ ਮੇਰੀ ਨੰਨਿਆ ਵੀ ਉੱਠ ਗਈ ਆ ਤੂੰ ਹੈ ਨਹੀਂ ਤੂੰ ਨਹੀਂ ਹੈ ਤੂੰ ਤਾਂ ਇੰਨੀ ਸੋਹਣੀ ਹੈ ਦੱਸੀ ਇੰਨੀ ਸੋਹਣੀ ਹੈ ਤੂੰ ਚਲੋ ਬਈ ਚੱਲਦੇ ਹਾਂ ਹੁਣ ਉੱਪਰ ਨੰਨਿਆ ਚੱਲ ਬਾਹਰ ਆ ਪਹਿਲੇ ਮੂੰਹ ਧੋ ਮੇਰਾ ਕਾਕਾ ਤਾਂ ਇੱਦਾਂ ਲੱਗ ਰਿਹਾ ਜਿਵੇਂ ਹੁਣ ਸੁੱਤੀ ਉੱਠੀ ਹੁੰਦੀ ਆ ਬਈ ਸੱਚੀ ਤਾਂ ਸੁੱਤੀ ਉੱਠੀ ਆ ਅਗਲੇ ਕਹਿੰਦਾ ਮੋਲ 'ਚ ਇੱਦਾਂ ਹੀ ਆ ਗਈ ਹੈ ਆ ਜਾ ਚੱਲ ਪਹਿਲੇ ਮੂੰਹ ਧੋ ਲਿਆ ਆਪਣਾ ਇੱਥੇ ਧੋ ਲੈ ਬਾਥਰੂਮ ਤਾਂ ਪਤਾ ਨਹੀਂ ਹੁਣ ਕਿੱਥੇ ਹੈ ਆ ਲੈ ਹੁਣ ਅਸੀਂ ਲਿਫਟ ਲੱਭ ਰਹੇ ਹਾਂ ਭਾਅ ਜੀ ਨੂੰ ਪੁੱਛਿਆ ਕਹਿੰਦੇ ਇੱਥੇ ਤਾਂ ਲਿਫਟਾਂ ਹੀ ਬਹੁਤ ਹੈ ਕੋਈ ਕਹਿੰਦਾ ਇੱਧਰ ਚਲੇ ਜਾਓ ਕੋਈ ਕਹਿੰਦਾ ਉਸ ਸਾਈਡ ਚਲੇ ਜਾਓ ਚਲੋ ਦੇਖਦੇ ਹਾਂ ਹੁਣ ਇੱਧਰ ਕਿਹੜੀ ਲਿਫਟ ਹੈ ਸਾਨੂੰ ਪਤਾ ਵੀ ਨਹੀਂ ਲੱਗਣਾ ਪਹਿਲੀ ਵਾਰ ਆਏ ਹਾਂ ਵੀ ਕਿਹੜੀ ਸਾਈਡ ਤੋਂ ਜਾਣਾ ਕਿੱਥੇ ਹੈ ਉਰੇ ਉਹ ਹੈਗਾ ਮੈਂ ਲਿਫਟ ਸ਼ਾਇਦ ਬਈ ਮੈਨੂੰ ਤਾਂ ਆਇਆ ਹੋਇਆ ਵਾਸ਼ਰੂਮ ਬਹੁਤ ਜ਼ੋਰ ਦੀ ਪਹਿਲੇ ਮੈਂ ਤਾਂ ਇਹਨਾਂ ਨੂੰ ਇਹੀ ਪੁੱਛਿਆ ਮੈਂ ਕਿਹਾ ਪਹਿਲੇ ਵਾਸ਼ਰੂਮ ਦੱਸੋ ਬਹੁ ਵੀ ਭਾਅ ਜੀ ਕਹਿੰਦੇ ਕਹਿੰਦੇ ਇੱਧਰੋਂ ਉੱਪਰ ਜਾਓ ਤਾਂ ਵਾਸ਼ਰੂਮ ਸਿੱਧਾ ਵਾਸ਼ਰੂਮ ਹੀ ਆਉਣਾ ਇਸ ਸਾਈਡ ਤੋਂ ਇਹ ਕੀ ਕੀਤੇ ਨੇ ਅੱਖਾਂ ਫੜੀ ਮੈਂ ਕਰਦਾ ਸਾ ਦਿਖਾਈ ਇਹ ਕੀ ਕੀਤਾ ਆਨੇ ਤੂੰ ਆ ਦੇਖੋ ਇਹਨੇ ਟਿੱਕੇ ਦਾ ਕਿਆ ਬਣਾ ਲਿਆ ਚਲੋ ਉੱਪਰ ਜਾ ਕੇ ਕਰ ਲੈਂਦੇ ਨਾ ਵਾਸ਼ਰੂਮ ਜਾਣਾ ਵਾਓ ਕਿੰਨਾ ਸੋਹਣਾ ਚਲੋ ਹੁਣ ਚੱਲਦੇ ਹਾਂ ਉੱਪਰ ਚੱਲ ਨੰਨਿਆ ਨੰਨਿਆ ਦੇਖ ਲਓ ਕਿੰਨੀ ਡਰ ਰਹੀ ਹੈ ਨਹੀਂ ਨਹੀਂ ਚੱਲ ਚਲੋ ਚਲਾ ਨੰਨਿਆ ਮੰਮੀ ਤਾਂ ਗਈ ਬਾਏ ਕਰਦੇ ਮੰਮੀ ਨੇ ਆਪਣੇ ਜਾਣਾ ਹੀ ਨਹੀਂ ਅਸੀਂ ਨਹੀਂ ਆਉਣਾ ਬਾਏ ਨੰਨੇ ਕਰਦੇ ਉਹ ਨਹੀਂ ਆਉਣਾ ਅੱਜ ਘਾਨੇ ਕਿੱਦਾਂ ਦੇਖ ਰਹੀ ਹੈ ਬਾਏ ਕਰਦੇ ਮੰਮਾ ਨੂੰ ਬਸ ਕਰਕੇ ਡਰਦੀ ਕਿਉਂ ਤੂੰ ਇਹਦੇ ਪਰ ਰੱਖਣਾ ਦੇਖ ਜਿਹੜਾ ਸਟੈਪ ਹੈ ਇਹਦੇ ਪਰ ਮੰਮੀ ਤਾਂ ਤੇਰੀ ਪੁੱਜ ਵੀ ਗਈ ਬਹੁਤ ਡਰਦੀ ਆ ਬਾਈ ਇਹ ਕੁੜੀ ਬਹੁਤ ਔਖਿਆਂ ਨੇ ਪੈਰ ਰੱਖਿਆ ਕਿਆ ਪਤਾ ਲੱਗ ਗਿਆ ਤੈਨੂੰ ਹਾਂ
ਜਦ ਤੱਕ ਬੰਦਾ ਸੈੱਟ ਹੋ ਕੇ ਖੜ ਸਕਦਾ ਜੀ ਹਾਂ ਅਨੰਨਿਆ ਹੁਣ ਤੂੰ ਮੰਮੀ ਨਾਲ ਦਾ ਸਟੈਪ ਰੱਖਣਾ ਹੈ ਬਈ ਇਸ ਵਾਰ ਇਹਦੀ ਮੰਮੀ ਨੇ ਹੱਥ ਫੜਿਆ ਤਾਂ ਸਹੀ ਚਲੇਗੀ ਹੈ ਔਰ ਇਹ ਕਿੱਦਾਂ ਚੜ ਗਈ ਉੱਪਰ ਹੁਣ ਅਸੀਂ ਇਹ ਲੈਂਟੇ ਮੋਲ ਦੀ ਪਹਿਲੀ ਵਾਰ ਲਿਫਟ ਦੇ ਵਿੱਚ ਚੱਲੇ ਦੇਖੋ ਕਿੰਨਾ ਸੋਹਣਾ ਵਿਊ ਹੈ ਸਾਰਾ ਕੁਝ ਦਿਖ ਰਿਹਾ ਔਰ ਇਹ ਤੋਂ ਆ ਜਾਣੇ ਅਸੀਂ ਉੱਪਰ ਜਾਣਾ ਸੀਗਾ ਨੀਚੇ ਉੱਤਰ ਗਏ ਹੁਣ ਦੁਬਾਰਾ ਚੱਲੇ ਹਾਂ ਲਿਫਟ ਹੀ ਨਹੀਂ ਆ ਰਹੀ ਇੱਕ ਤਾਂ ਪਤਾ ਨਹੀਂ ਕਿੱਥੇ ਰੁਕ ਗਈ ਹੈ ਨੀਚੇ ਬਸ ਇੱਕ ਮਿੰਟ ਪੁੱਤ ਆ ਗਈ ਸ਼ਾਇਦ ਬਈ ਲਿਫਟ ਤਾਂ ਆਈ ਨਹੀਂ ਇਸ ਕਰਕੇ ਅਸੀਂ ਹੁਣ ਪੌੜੀਆਂ 'ਚ ਹੀ ਚੱਲੇ ਹਾਂ ਚੜ੍ਹ ਕੇ ਹੁਣ ਸਿੱਖ ਕਿਆ ਗਈ ਹੁਣ ਇਕੱਲੀ ਜਾ ਰਹੀ ਹੈ ਦੇਖ ਲਓ ਪੈਰ ਵੀ ਫਸ ਜਾਂਦਾ ਇਹਦੇ 'ਚ ਮੈਂ ਕਿਆ ਕਹਿ ਰਿਹਾ ਪੈਰ ਵੀ ਫਸ ਜਾਂਦਾ ਅਸੀਂ ਆਏ ਹਾਂ ਟੋਏ ਸ਼ੋਪ ਦੇ ਵਿੱਚ ਅਨੰਨਿਆ ਅਤੇ ਆਨਿਆਂ ਨੂੰ ਟੋਏ ਦਿਖਾ ਬਹੁਤ ਸੋਹਣੀ ਸਜਾਈ ਹੋਈ ਹੈ ਕ੍ਰਿਸਮਿਸ ਕਰਕੇ ਮਤਲਬ ਬਹੁਤ ਸੋਹਣੀ ਸ਼ੋਪ ਸਜਾਈ ਹੋਈ ਹੈ ਚਲੋ ਫਿਰ ਪਹਿਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਇੱਥੇ ਕਿਹੜੇ ਕਿਹੜੇ ਟੋਏ ਹੈ ਬੱਚਿਆਂ ਦੇ
ਨੰਨਿਆਂ ਦਾ ਤਾਂ ਮਨ ਹੀ ਨਹੀਂ ਕਰ ਰਿਹਾ ਇੱਥੋਂ ਜਾਣ ਦਾ। ਚਲੋ ਹੁਣ ਚੱਲਦੇ ਹਾਂ ਬਾਹਰ ਕਿਉਂਕਿ ਟਾਈਮ ਘੱਟ ਹੈ ਅਤੇ ਅਸੀਂ ਮਾਰਕੀਟ ਵੀ ਜਾਣਾ ਹੈ। ਹੁਣ ਅਸੀਂ ਆਏ ਹਾਂ ਸੁਪਰ 99 ਦੇ ਵਿੱਚ। ਚਲੋ ਉਰੇ ਦਿਖਾਉਂਦੇ ਵੀ ਕਿਆ ਕਿਆ ਚੀਜ਼ਾਂ ਹੈ। ਬਈ ਸਾਨੂੰ ਲੱਗੀ ਹੋਈ ਆ ਭੁੱਖ, ਅਸੀਂ ਲੱਭਦੇ ਲੱਭਦੇ ਸਭ ਤੋਂ ਉੱਪਰ ਵਾਲੀ ਮੰਜ਼ਿਲ 'ਚ ਪੁੱਜ ਗਏ ਹਾਂ ਹੁਣ, ਕਿਉਂਕਿ ਨੀਚੇ ਤਾਂ ਕੁਛ ਵੀ ਨਹੀਂ ਹੈ ਖਾਣ ਲਈ। ਨੰਨਿਆਂ ਤੇ ਕਮਲ ਕਹਿ ਰਹੇ ਕਿ ਬਰਗਰ ਕਿੰਗ 'ਚ ਬਰਗਰ ਖਾਣਾ, ਪਰ ਬਰਗਰ ਕਿੰਗ ਤਾਂ ਬੰਦ ਹੋ ਗਿਆ। ਉਰੇ ਦੇਖਦੇ ਆ ਕੁਛ ਖਾਣ ਲਈ। ਐ ਕਮਲ ਉਰੇ ਦੇਖ ਲਓ ਕੁਛ। ਸੋ ਗਈ ਕਮਲ? ਆਨਿਆਂ ਨੂੰ ਵੀ ਭੁੱਖ ਲੱਗ ਗਈ ਆ। ਕਮਲ ਇਹਦੇ ਵਿੱਚ ਦੇਖ ਲਓ ਕਿਆ ਖਾਣਾ ਛੇਤੀ, ਅਤੇ ਚੱਲਦੇ ਹਾਂ, ਮਾਰਕੀਟ ਵੀ ਬੰਦ ਹੋ ਜਾਣੀ ਫਿਰ। ਤੂੰ ਕੀ ਖਾਣਾ? ਬਰਗਰ ਮੰਗਾ ਲੂੰ ਤੇਰੇ ਲਈ ਨਾ। ਬਰਗਰ ਬਾਕੀ ਤੂੰ ਦੇਖ ਲੈਣਾ, ਇਹਦੇ ਸਾਰੇ ਬਰਗਰ ਹੈਗੇ ਆ ਇਹਨਾਂ ਕੋਲ। ਅਸੀਂ ਬਰਗਰ ਕਰਾ, ਦੋਨੋਂ ਮੈਡਮਾਂ ਫੋਟੋ ਲੱਗੀਆਂ ਹੋਈਆਂ ਖਿਚਾਉਣ, ਤਿੰਨੋਂ ਮੈਡਮਾਂ। ਆਨਿਆ ਵੀ ਕਹਿ ਰਹੀ ਆ ਬਾਈ ਮੇਰੀ ਵੀ ਫੋਟੋ ਖਿੱਚੋ ਪਾਪਾ, ਜਦ ਤੱਕ ਸਾਡਾ ਆਰਡਰ ਹੋ ਰਿਹਾ ਉੱਧਰ। ਚਲੋ ਸਾਡਾ ਆਰਡਰ ਹੋ ਚੁੱਕਿਆ, ਰੇਡੀ ਹੋ ਗਏ ਭਾਅ ਜੀ। ਹਾਈ ਮੈਮ, ਆਨਿਆ ਤੂੰ ਮੂੰਹ ਕਿੱਦਾਂ ਲਬੇੜਿਆ ਦੀ? ਹੁਣ ਅਸੀਂ ਖਾ ਪੀ ਕੇ ਹੋ ਚੁੱਕੇ ਹਾਂ ਫਰੀ, ਅਤੇ ਚਲੋ ਚੱਲਦੇ ਹਾਂ ਹੁਣ, ਕਿਉਂਕਿ ਮਾਰਕੀਟ ਵੀ ਬੰਦ ਹੋ ਜਾਣੀ ਹੈ। ਹੁਣ ਨੀਚੇ ਚੱਲੇ ਅਸੀਂ ਪਾਰਕਿੰਗ ਦੇ ਵਿੱਚ। ਵੀ1 ਕਰ ਦੇਣੇ ਆਨਿਆ। ਵਾਹ, ਇਹ ਕਿੰਨੀ ਸਪੀਡ 'ਚ ਇਹਦਾ। ਚਲ ਹੁਣ ਨੀਚੇ ਤਾਂ ਅਸੀਂ ਪੁੱਜ ਗਏ, ਪਰ ਹੁਣ ਸਾਨੂੰ ਪਤਾ ਨਹੀਂ ਵੀ ਨੀਚੇ ਕਿੱਦਾਂ ਜਾਣਾ। ਇਸ ਤੋਂ ਨੀਚੇ ਹੈ ਸ਼ਾਇਦ ਆਪਣੀ ਗੱਡੀ। ਕਿਆ ਓਏ,
ਵੀ ਕਮਲ ਨੂੰ ਅਸੀਂ ਨੀਚੇ ਹੀ ਛੱਡੇ ਆਏ ਕਿਉਂਕਿ ਲਿਫਟ ਆਈ ਹੈ ਨਹੀਂ, ਉਹਨੇ ਨਾ ਹੱਥ ਵੀ ਨਹੀਂ ਦਿੱਤਾ। ਅੱਜ ਛੇਤੀ ਚਲੋ ਜੀ, ਹੁਣ ਅਸੀਂ ਇਲਾਂਟੇ ਮੋਲ ਵਿੱਚ ਸਾਰੇ ਕਿਤੇ ਘੁੰਮ ਲਏ, ਬਹੁਤ ਸੋਹਣਾ ਘੁੰਮੇ ਹੈ, ਅਤੇ ਗੱਡੀ ਲੱਭਣ 'ਚ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਈ ਕਿਉਂਕਿ ਪਹਿਲੀ ਵਾਰ ਆਏ ਤਾਂ ਪਾਰਕਿੰਗ ਦਾ ਪਤਾ ਨਹੀਂ ਤਾ। ਇੰਨਾ ਪਤਾ ਤਾਂ ਕਿ ਸੈਕਿੰਡ ਪਾਰਕਿੰਗ ਦੇ ਵਿੱਚ ਖੜ੍ਹੀ ਹੈ, ਮਤਲਬ ਬੇਸਮੈਂਟ ਦੇ ਵਿੱਚ ਸੈਕਿੰਡ, ਅਤੇ ਉੱਥੇ ਇੱਕ ਤੁਸੀਂ ਦੇਖਿਆ ਹੀ ਆ ਸੀਨ ਕਿ ਕਮਲ ਨੂੰ ਅਸੀਂ ਛੱਡ ਗਏ ਨੀਚੇ ਹੀ, ਇਸ ਕਰਕੇ ਦੁਬਾਰਾ ਉੱਪਰ ਗਏ ਨੀਚੇ, ਹੋਰ ਬਾਕੀ ਕੋਈ ਪ੍ਰੋਬਲਮ ਨਹੀਂ ਆਈ। ਚਲੋ ਚੱਲਦੇ ਹਾਂ। ਹੁਣ ਅਸੀਂ ਆਏ ਹਾਂ 15 ਦੀ ਮਾਰਕੀਟ, ਚਲੋ ਚੱਲਦੇ ਹਾਂ 15 ਦੀ ਮਾਰਕੀਟ ਅਤੇ ਦਿਖਾਉਂਦੇ ਹਾਂ ਤੁਹਾਨੂੰ ਵੀ। ਚਲੋ ਹੁਣ ਅਸੀਂ 15 ਦੀ ਮਾਰਕੀਟ ਦੇ ਵਿੱਚ ਵੀ ਜਾ ਆਏ, ਤੁਸੀਂ ਦੇਖ ਹੀ ਲਿਆ, ਮਤਲਬ ਅੱਧੀ ਮਾਰਕੀਟ ਬੰਦ ਹੋ ਰਹੀ ਸੀ। ਚਲੋ ਹੁਣ ਚੱਲਦੇ ਸਿੱਧਾ ਘਰ ਕਿਉਂਕਿ ਬਾਕੀ ਵੀ ਮਾਰਕੀਟਾਂ ਬੰਦ ਹੀ ਹੋ ਗਈਆਂ ਹੋਣੀਆਂ, ਕਿਉਂ ਟਾਈਮ ਵੇਸਟ ਕਰਨਾ। ਅਸੀਂ ਆਏ ਹਾਂ ਲੱਕੀ ਢਾਬੇ 'ਤੇ ਕਿਉਂਕਿ ਅਨੰਨਿਆ ਨੇ ਸੌਣ ਤੋਂ ਪਹਿਲੇ ਕਿਹਾ ਤਾ ਕਿ ਮੇਰੇ ਲਈ ਸ਼ਾਹੀ ਪਨੀਰ ਪੈਕ ਕਰਾ ਲਿਓ, ਮੈਂ ਸਕੂਲ ਨੂੰ ਲੈ ਕੇ ਜਾਣਾ। ਚਲੋ ਉਹਦੇ ਲਈ ਸ਼ਾਹੀ ਪਨੀਰ ਪੈਕ ਕਰਵਾਉਂਦੇ। ਆਹ ਦੇਖੋ ਅਨੰਨਿਆ ਕਿੱਦਾਂ ਸੁੱਤੀ ਪਈ ਹੈ, ਸੁੱਤੀ ਹੋਈ ਗਈ ਹੈ ਅਤੇ ਸੁੱਤੀ ਹੋਈ ਆਈ ਹੈ, ਜਿਵੇਂ ਪਤਾ ਨਹੀਂ ਕਿੰਨਾ ਕੰਮ ਕੀਤਾ ਹੋਇਆ ਤਾ। ਚਲੋ ਫਿਰ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਬਾਏ ਬਾਏ।